अस्सलाम वालेकुम वीवर की हाल चाल ने। उम्मीद करना तुम सारे ठीक ठाक होवोगे। अज असी थानू सैर करान ले आए काफ़ी दूर। सोचो भला किथे, लाहौर लैके आए शदरे मोड़। वेख सकते हो यह जनरेटर यूजेबल है, लेकिन फिटिंग जी है इनकी हुण नवीं कीती है तो इनकी बिल्कुल सैटिंग होने वाली है। गैस तो चलदा रहा सी ते हुण जी गैस की इनकी सैटिंग है वो जो पहला प्रैशर सी प्रैशर का बड़ा फर्क होंदा। जो पहला प्रैशर सी मेरे ख्याल नाल स्लो सी तो हुण जो प्रैशर है वो ज़्यादा है तो उनकी एडजस्टमेंट करने वाली है। बाकी बिल्कुल रेडी है, कुछ भी नहीं, बिल्कुल फिट फाट है। वे मेन बोर्ड और ए सामने वेख रहे हो पैप, एक गैस पैप लाइन आ रही है। इनका काफ़ी जोड़ा है वो प्रैशर होंदा वे। सामने जी किट लगी है ये इनकी एडजस्टमेंट करनी है एडे कर रहे हैं। बाकी यह तेल है जोड़ा इहदे इंजन दे चल रहा है। हुण सिर्फ खोलिए इनकी सिर्फ और सिर्फ एडजस्टमेंट करनी है, क्लीन करनी है, फिर दोबारा इनू लगा दिता जाएगा।
ਅੱਛਾ ਜੀ ਦੱਸੋ ਕਿੰਨੀ ਕੁ ਦੇਰ ਹੋ ਗਈ ਹੈ ਜਨਰੇਟਰ ਨੂੰ? ਇਹ ਜਨਰੇਟਰ 10 ਸਾਲ ਬਾਅਦ ਅਸੀਂ ਸਟਾਰਟ ਕੀਤਾ, 10 ਸਾਲ ਹੋ ਗਏ ਨੂੰ ਬੰਦ ਹੋਏ ਹੋਏ ਨੇ। ਅੱਛਾ ਜੀ, ਹਾਂਜੀ। ਤੇ ਕੋਈ ਪ੍ਰੋਬਲਮ ਤਾਂ ਨਹੀਂ ਕੀਤੀ ਉਹਨੇ? ਪ੍ਰੋਬਲਮ ਕੀਤੀ, ਇਹ ਵਿਚਾਰਾ ਚੱਲਦਾ ਹੀ ਕੋਈ ਨਹੀਂ ਸੀ। ਅੱਛਾ ਚੱਲਦੀ ਨਹੀਂ, ਸੈੱਟ ਕੀਤਾ ਜੀ? ਇਹਨੇ ਚਾਲੂ ਕੀਤਾ, ਚਾਲੂ ਕਰਕੇ ਲੋਡ ਪਾਇਆ, ਮਾਸ਼ਾਅੱਲਾ ਸਹੀ ਚੱਲਦਾ ਪਿਆ। ਸਹੀ ਚੱਲ ਗਿਆ? ਹਾਂ ਸਹੀ ਚੱਲ ਗਿਆ। ਕੰਪਨੀ ਕਿਹੜੀ ਆ ਵਾਲੀ? ਇਹ ਹੈਗੇ ਕਿਊਮਸ ਕਿਟ। ਅੱਛਾ, ਤੇ ਕਿੰਨੇ? NT 855 300 kV। 300 kV? ਹਾਂ 295 ਪੂਰਾ। ਠੀਕ। ਬੈਟਰੀਆਂ ਜਿਹੜੀਆਂ ਨੇ ਸੀ ਦੂਸਰੀ ਸਾਈਡ ਤੇ ਨੂੰ ਇਹਨਾਂ ਨੂੰ ਚਾਰਜ ਕਰਕੇ ਲਿਆਏ ਸੀ। ਬੈਟਰੀਆਂ ਕਾਫੀ ਕਮਜ਼ੋਰ ਸਨ ਤੇ ਉਹ ਕਹਿੰਦੇ ਨੇ ਪਏ ਅਗਰ ਇਹ ਪਹਿਲੀ ਦਫਾ 'ਚ ਸਟਾਰਟ ਹੋ ਗਿਆ ਤੇ ਹੋ ਗਿਆ, ਅਗਰ ਨਾ ਹੋਇਆ ਤੇ ਫਿਰ ਜਿਹੜਾ ਨਾ ਬੜਾ ਤੰਗ ਕਰੇਗਾ। ਦੇਖਨੇ ਮਾਸ਼ਾਅੱਲਾ ਮਾਸ਼ਾਅੱਲਾ ਹੋ ਗਿਆ। ਹੁਣ ਇਹਦੇ ਉੱਤੇ ਲੋਡ ਪਾ ਕੇ ਚੈੱਕ ਕਰ ਰਹੇ ਹਾਂ ਕਿ ਵਾਕਿਆ ਹੀ ਇਹ ਸਹੀ ਕੰਮ ਕਰ ਰਿਹਾ ਜੀ। ਮਾਸ਼ਾਅੱਲਾ ਸਹੀ ਕੰਮ ਕਰ ਰਿਹਾ, ਅੱਛਾ ਚੱਲ ਰਿਹਾ। ਹੁਣ ਜੀ ਦੂਸਰਾ ਚੈੱਕ ਕਰਨੇ ਆ ਇਹ ਵਾਲਾ ਲੋਡ ਪਾ ਕੇ। ਵੇਖੋ ਮੈਨੂਅਲ ਅਗਰ ਤੁਹਾਡੇ ਕੋਲ ਅਗਰ ਲੋਡ ਨਾ ਹੋਵੇ ਤੇ ਇਹ ਵੀ ਤਰੀਕੇਕਾਰ ਵੇਖੋ ਕਿਸ ਤਰ੍ਹਾਂ ਕੀਤਾ ਜਾਂਦਾ ਹੈ। ਡਰਮ ਵਿੱਚ ਪਾਣੀ ਲਿਆ, ਉਹਦੇ ਵਿੱਚ ਜਿਹੜੀਆਂ ਨੇ ਤਿੰਨੇ ਕੇਬਲਾਂ ਦੀਆਂ ਡਬੋਤੀਆਂ ਨੇ ਉੱਤੋਂ ਨਮਕ ਸੱਟ ਰਹੇ ਹਾਂ ਤੇ ਵੇਖ ਸਕਦੇ ਹੋ ਆਹਿਸਤਾ ਆਹਿਸਤਾ ਲੋਡ ਇਹਦਾ ਵੱਧ ਰਿਹਾ। 225 ਆਹਿਸਤਾ ਆਹਿਸਤਾ ਨਮਕ ਸੱਟ ਰਿਹਾ ਵਿੱਚ। ਅਗਰ ਤੁਹਾਡੇ ਕੋਲ ਅੱਗੇ ਕੋਈ ਚੀਜ਼ ਨਾ ਹੋਵੇ ਲੋਡ ਚੈੱਕ ਕਰਨ ਵਾਲੀ ਤਾਂ ਇਸ ਤਰ੍ਹਾਂ ਵੀ ਚੈੱਕ ਕੀਤਾ ਜਾ ਸਕਦਾ। ਇਹ ਵੀ ਮੈਨੂਅਲ ਤਰੀਕਾ। ਕਾफ़ी ਹੀਟ ਹੋ ਗਿਆ, ਕਾफ़ी ਸੇਕ ਨਿਕਲਿਆ ਡਰਮ ਦੇ ਵਿੱਚੋਂ, ਵੇਖ ਸਕਦੇ ਹੋ। ਖਲਬਲੀ ਮਚ ਗਈ ਡਰਮ ਦੇ ਵਿੱਚ, ਤਾਰ ਵੀ ਨਹੀਂ, ਹੁਣ ਮੀਟਰ ਵੀ ਨਹੀਂ ਕਾਬੂ ਆ ਰਿਹਾ। 335 ਬਿਲਕੁਲ 335। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਜਿਹੜੀ ਅਸੀਂ ਨਵੀਂ ਵੀਡੀਓ ਬਣਾਈਏ ਨਾ ਉਹ ਤੁਹਾਡੇ ਕੋਲ ਬਾਸਾਨੀ ਪਹੁੰਚ ਸਕਦੀ। ਬਾਸਾਨੀ ਦਾ ਮਤਲਬ ਕਿ ਤੁਹਾਨੂੰ ਸਰਚ ਨਹੀਂ ਕਰਨੀ ਪਏਗੀ, ਆਟੋਮੈਟਿਕ ਤੁਹਾਡੇ ਕੋਲ ਪਹੁੰਚ ਜਾਏਗੀ ਅਗਰ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਤੇ ਜਨਾਬ ਵਾਪਸ ਜਾਣ ਦੀਆਂ ਤਿਆਰੀਆਂ 'ਚ ਤੇ ਸ਼ਾਮ ਹੋ ਗਈ ਹੈ ਤੇ ਕਾਫੀ ਟਾਈਮ ਹੋ ਗਿਆ ਜਿਹੜਾ ਅੱਛਾ ਮੇਰਾ ਤਾਂ ਬਹੁਤ ਅੱਛਾ ਟਾਈਮ ਗੁਜ਼ਰਿਆ ਤੇ ਉਮੀਦ ਕਰਨੇ ਆ ਕਿ ਤੁਹਾਡਾ ਵੀ ਬਹੁਤ ਅੱਛਾ ਟਾਈਮ ਗੁਜ਼ਰਿਆ ਹੋਵੇਗਾ। ਤੇ ਸਾਡਾ ਸੀ ਟੂਰ ਪਿੰਡੀ ਭੱਟੀਆਂ ਤੋਂ ਲਾਹੌਰ ਸ਼ਦਰਾ ਮੋੜ, ठीक है जी। तो बाकी तो साड़ी वीडियो नू खूब इंजॉय किया होएगा। हमारे जो चैनल पे नए आए हैं उनसे इल्तमास है कि हमारे चैनल को सब्सक्राइब करें, बेल आइकन को ज़रूर दबाएं ताकि जो हमारी लेटेस्ट वीडियो है बआसानी आप तक पहुंच सके। इसी वीडियो के साथ हम इजाज़त चाहते हैं, नेक्स्ट वीडियो में मिलेंगे। अल्लाह हाफिज़।